ਸਤਿ ਸ਼੍ਰੀ ਅਕਾਲ ਸਿੰਘ ਪਰਮਵੀਰ ਜੀ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਬਹੁਤ ਵਧੀਆ, ਤੁਹਾਨੂੰ ਮਿਲ ਕੇ ਦਿਲ ਖੁਸ਼ ਹੋ ਗਿਆ। ਭਾਜੀ ਸੇਮ ਹੀਅਰ ਭਾਜੀ। ਸਭ ਤੋਂ ਪਹਿਲਾਂ ਜੀ ਮੇਰੇ ਵੱਲੋਂ ਪੀਟੀਸੀ ਪੰਜਾਬੀ ਵੱਲੋਂ ਤੇ ਤੁਹਾਡੇ ਫੈਨਸ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ। ਆਪ ਜੀ ਨੂੰ ਵੀ ਮੁਬਾਰਕਾਂ ਤੇ ਸਾਰੇ ਦਰਸ਼ਕਾਂ ਨੂੰ ਵੀ ਮੁਬਾਰਕਾਂ। ਭਾਜੀ ਬਹੁਤ ਖੁਸ਼ ਨੇ ਜੀ, ਸੋ ਇਸੇ ਖੁਸ਼ੀ ਦੇ ਨਾਲ ਹੀ ਆਪਾਂ ਇਸ ਚੀਜ਼ ਨੂੰ ਰਿਲੇਟ ਕਰਦੇ ਹਾਂ ਕਿ 2016 ਮੇਰੇ ਖਿਆਲ ਨਾਲ ਤੁਹਾਡੇ ਲਈ ਬੜਾ ਹੀ ਖੁਸ਼ੀਆਂ ਭਰਿਆ ਸਾਲ ਰਿਹਾ, ਕਿਉਂ ਜੀ? ਬਿਲਕੁਲ ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਦੀ ਗੱਲ ਨਹੀਂ ਸੀ, ਬਿਕੋਜ਼ 2016 ਦੇ ਵਿੱਚ ਮੇਰਾ ਇੱਕ ਟਰੈਕ ਰਿਲੀਜ਼ ਹੋਇਆ ਮੇਰੇ ਬ੍ਰਦਰ, ਮੇਰੇ ਮੀਕੇ ਬ੍ਰਦਰ ਨਾਲ। ਬਿਲਕੁਲ, ਤੇ ਜਿਹਨੇ ਜਿਹੜੇ ਮੈਨੂੰ ਬਹੁਤ ਸਪੋਰਟ ਵੀ ਕਰਦੇ ਨੇ, ਛੋਰੀ ਕਰਦੀ ਜੰਪ, ਛੋਰੇ ਨੇ ਦੇ ਦਿਆ ਪੰਪ, ਤੇ ਉਸ ਤੋਂ ਬਾਅਦ ਮੈਂ ਕੁਝ ਹੋਰ ਵੀ ਉਪਲਬਧੀਆਂ ਕੀਤੀਆਂ, ਜਿਸ ਤਰ੍ਹਾਂ ਕਿ ਮਿਸਟਰ ਪੰਜਾਬ ਦੇ ਵਿੱਚ ਮੈਂ ਜੱਜ ਬਣ ਕੇ ਆਇਆ। ਬਿਲਕੁਲ, ਸੋ ਜੱਜਮੈਂਟ ਦੀ ਗੱਲ ਹੋਈ ਆ, ਹੈ ਨਾ? ਸੋ ਮਿਸਟਰ ਪੰਜਾਬ ਦੇ ਤੁਸੀਂ ਜੱਜ ਬਣੇ ਹੋ, ਤੁਸੀਂ ਕਾਫੀ ਮੁੰਡਿਆਂ ਨੂੰ ਜੱਜ ਕੀਤਾ, ਉਹ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਜੀ 2016 ਦੇ ਵਿੱਚ? ਕਦੀ ਐਕਸਪੈਕਟੇਸ਼ਨ, ਮਤਲਬ ਕਦੀ ਮਤਲਬ ਐਕਸਪੈਕਟ ਕੀਤਾ ਸੀਗਾ ਕਿ ਤੁਸੀਂ ਜੱਜ ਬਣੋਗੇ ਕਿਸੇ ਸ਼ੋਅ ਦੇ? ਨਹੀਂ, ਮੈਂ ਐਕਸਪੈਕਟ ਤਾਂ ਖੈਰ ਕਦੀ ਨਹੀਂ ਸੀ ਕੀਤਾ, ਬਟ ਪਰਮਾਤਮਾ ਜੋ ਕੁਛ ਕਰਵਾਈ ਜਾਂਦਾ ਆਪਾਂ ਕਰੀ ਜਾਂਦੇ, ਬਟ ਉੱਥੋਂ ਮੈਨੂੰ ਸਿੱਖਣ ਨੂੰ ਬਹੁਤ ਕੁਛ ਮਿਲਿਆ। ਜਦੋਂ ਵੀ ਅਸੀਂ ਕਹਿੰਦੇ ਨਾ ਕਿ ਗਿਆਨ ਹਮੇਸ਼ਾ ਉਸ ਤਰ੍ਹਾਂ ਦਾ ਹੁੰਦਾ ਕਿ ਜਿਹੜਾ ਦੂਜਿਆਂ ਨੂੰ ਵੰਡ ਦਈਏ ਤੇ ਆਪਣੇ ਆਪ ਨੂੰ ਮਿਲ ਜਾਂਦਾ, ਜਦੋਂ ਅਸੀਂ ਮੁੰਡਿਆਂ ਨੂੰ ਕਹਿੰਦੇ ਹੁੰਦੇ ਸੀ ਨਾ ਯਾਰ ਤੁਹਾਨੂੰ ਆਪਣੇ ਵਿਰਸੇ ਬਾਰੇ ਨਹੀਂ ਪਤਾ, ਆਪਣੇ ਪਿਛੋਕੜ ਬਾਰੇ ਨਹੀਂ ਪਤਾ, ਜਾਂ ਆਪਣੇ ਇਤਿਹਾਸ ਬਾਰੇ ਨਹੀਂ ਪਤਾ, ਜਾਂ ਆਪਣੇ ਸ਼ਹੀਦਾਂ ਬਾਰੇ ਨਹੀਂ ਪਤਾ, ਤੇ ਕਈ ਵਾਰੀ ਤਾਂ ਸਾਨੂੰ ਵੀ ਨਹੀਂ ਪਤਾ ਹੁੰਦਾ, ਪਰ ਉਹਨਾਂ ਨੂੰ ਦੱਸਦੇ ਦੱਸਦੇ ਸਾਨੂੰ ਨੌਲੇਜ 'ਚ ਆ ਜਾਂਦਾ ਸੀ ਕਿ ਅੱਛਾ ਯਾਰ, ਜੇ ਸਾਨੂੰ ਐਂ ਲੱਗਦਾ ਸੀ ਕਿ ਹਲੇ ਜਿੰਨੀ ਵੀ ਨੌਲੇਜ ਘੱਟ ਹੋਵੇ ਉਨੀ ਘੱਟ ਹੁੰਦੀ ਹੈ ਨਾ। ਤੁਹਾਨੂੰ ਟਰੂ ਨੇ ਜੀ, ਮਤਲਬ ਸੱਚੀ ਗੱਲ ਇਹਨਾਂ ਨੇ ਕੀਤੀ ਆ, ਔਰ ਮੇਰੇ ਖਿਆਲ ਨਾਲ ਜੇ ਕੋਈ ਹੋਰ ਸ਼ਖਸ ਹੁੰਦਾ ਤਾਂ ਉਹਨਾਂ ਨੇ ਕਹਿਣਾ ਸੀ ਸਾਨੂੰ ਵੀ ਪਤਾ ਹੁੰਦਾ ਜੀ, ਬਟ ਤੁਸੀਂ ਸੱਚੀ ਗੱਲ ਕੀਤੀ ਕਿ ਸ਼ਾਇਦ ਸਾਨੂੰ ਵੀ ਉਹ ਚੀਜ਼ਾਂ ਪਤਾ ਨਹੀਂ ਹੁੰਦੀਆਂ ਜੋ ਸਾਨੂੰ ਇਸ ਸ਼ੋਅ ਦੇ ਵਿੱਚ ਸਿੱਖਣ ਨੂੰ ਮਿਲੀ ਹੈ, ਕਿਉਂਕਿ ਹਮੇਸ਼ਾ ਕਹਿੰਦੇ ਕਿ ਜਦੋਂ ਤੁਸੀਂ ਗੱਲਾਂ ਬਾਤਾਂ ਐਕਸਚੇਂਜ ਕਰਦੇ ਹੋ ਤਾਂ ਹਮੇਸ਼ਾ ਇੱਕ ਨੌਲੇਜ ਦੇ ਵਿੱਚ ਉਪਲਬਧੀ ਹੁੰਦੀ ਹੈ, ਸੋ ਉਹ ਚੀਜ਼ ਹਮੇਸ਼ਾ ਰਹੇਗੀ। ਭਾਜੀ ਤੁਸੀਂ ਐਕਟਰ ਵੀ ਹੋ, ਡਾਇਰੈਕਟਰ ਵੀ ਹੋ, ਪ੍ਰੋਡਿਊਸਰ ਵੀ ਹੋ, ਸਿੰਗਰ ਵੀ ਹੋ, ਜੱਜ ਵੀ ਬਣ ਗਏ ਹੁਣ ਤੁਹਾਨੂੰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਰ ਤੁਹਾਡਾ ਫੇਵਰਟ ਇਸ ਦੇ ਵਿੱਚ ਕਿਹੜਾ ਮਤਲਬ ਜ਼ੋਨਰ ਹੈ, ਤੁਸੀਂ ਕਿਸ ਨੂੰ ਸਭ ਤੋਂ ਜ਼ਿਆਦਾ ਇੰਜੋਏ ਕਰਦੇ? ਮੈਂ ਸਭ ਤੋਂ ਜ਼ਿਆਦਾ ਇੰਜੋਏ ਕਰਦਾ ਐਕਟਿੰਗ, ਸਿੰਗਿੰਗ, ਤੇ ਉਸ ਤੋਂ ਬਾਅਦ ਕੁਝ। ਮੈਂ ਐਕਚੁਅਲੀ ਆਮ ਅ ਗੁੱਡ ਡਾਂਸਰ। ਅੱਛਾ ਜੀ। ਸੋ ਥੋੜਾ ਜਿਹਾ ਕੋਰੀਓਗ੍ਰਾਫ ਕਰ ਲਈਦਾ, ਤੇ ਉਸ ਹਿਸਾਬ ਦੇ ਨਾਲ ਜਦੋਂ ਮੈਂ ਨੱਚਦਾ ਵਾਂ ਜਾਂ ਕਿਸੇ ਨੂੰ ਕੋਰੀਓਗ੍ਰਾਫ ਕਰਦਾ ਤਾਂ ਮੈਨੂੰ ਬਹੁਤ ਮਜ਼ਾ ਆਉਂਦਾ। ਰਾਈਟ, ਦੈਟਸ ਗ੍ਰੇਟ। ਹਮੇਸ਼ਾ ਆਪਣੇ ਨੂੰ ਬਿਜ਼ੀ ਰੱਖਦੇ ਨੇ ਅਲੱਗ ਅਲੱਗ ਐਕਟੀਵਿਟੀਜ਼ ਦੇ ਵਿੱਚ। ਤੁਸੀਂ ਬਹੁਤ ਸਾਰੀ ਕਮਰਸ਼ੀਅਲਸ ਦੇ ਵਿੱਚ ਵੀ ਆਏ ਹੋ, ਹੈਨਾ? ਹਾਂ ਯਾਰ, ਮੈਂ ਕਾਫੀ ਐਡਸ ਵੀ ਕੀਤੀਆਂ, ਮਿਊਜ਼ਿਕ ਵੀਡੀਓਜ਼ ਵੀ ਬਹੁਤ ਸਾਰੇ ਕੀਤੇ, ਔਰ ਫਿਲਮਾਂ ਵੀ ਕਾਫੀ ਕੀਤੀਆਂ। ਤੁਹਾਡੇ ਟਰੈਕ ਦਾ ਰਿਸਪੌਂਸ ਕਿਹੋ ਜਿਹਾ ਰਿਹਾ ਸੀ 2016 ਦੇ ਵਿੱਚ ਮੇਕਾ ਭਾਜੀ ਵਾਲਾ? ਬਹੁਤ ਹੀ ਵਧੀਆ ਰਿਹਾ, ਬਹੁਤ ਵਧੀਆ ਰਿਹਾ। ਮੇਰੇ ਸਾਰੇ ਦਰਸ਼ਕਾਂ ਨੇ, ਜਿੰਨੇ ਵੀ ਪੀਟੀਸੀ ਦੇ ਦਰਸ਼ਕ ਨੇ, ਸਾਰੇ ਪੰਜਾਬ ਦੇ ਬਾਹਰਲੇ ਸਾਰਿਆਂ ਨੇ ਬਹੁਤ ਗਾਣਾ ਉਹ ਪਸੰਦ ਕੀਤਾ, ਅਤੇ ਹੁਣ ਮੇਰਾ ਇੱਕ ਗਾਣਾ ਹੋਰ ਆ ਰਿਹਾ ਜਿਹੜਾ ਬਹੁਤ ਜਲਦੀ ਤੁਸੀਂ ਪੀਟੀਸੀ ਪੰਜਾਬੀ ਦੇ ਦੇਖੋਗੇ। ਲੋਜੀ ਸੀਕ੍ਰੇਟ ਆਇਆ। ਕੀ ਬਾਤ ਜੀ, ਮਤਲਬ ਇਹ ਤਾਂ ਇਹਨਾਂ ਨੇ ਭਾਈ ਨੇ ਗੱਲ ਕਰਦੀ ਸੀ 2017 ਦੀ, 2017 ਦੇ ਵਿੱਚ ਆ ਰਿਹਾ, ਹਨਾ? ਯੈਸ ਯੈਸ ਯੈਸ, ਥੋੜੀ ਉਹ ਐਡਵਾਂਸ ਖੁਸ਼ੀਆਂ ਵੀ ਆਈਆਂ ਨੇ ਪਰਮਾਤਮਾ ਦੇ ਰਿਹਾ। ਸੋ ਆਲਰੇਡੀ ਇਹ ਪਲਾਨ ਕਰ ਚੁੱਕੇ ਨੇ ਆਪਣਾ ਨਵਾਂ ਸਾਲ 2017, ਪਰ ਉਸਦੇ ਬਾਰੇ ਆਪਾਂ ਗੱਲਾਂ ਕਰਾਂਗੇ, 2017 ਦੀ ਵੀ ਗੱਲਾਂ ਕਰਾਂਗੇ। 2016 ਦੇ ਵਿੱਚ ਬਹੁਤ ਸਾਰੇ ਟਰੈਕਸ ਆਏ ਭਾਜੀ, ਤੁਹਾਡਾ ਸਭ ਤੋਂ ਫੇਵਰੇਟ ਟਰੈਕ ਕਿਹੜਾ ਰਿਹਾ ਹੋਏਗਾ? ਆਹ ਹਾਂ, ਵੈਸੇ ਯਾਰ ਸਾਰਿਆਂ ਨੇ ਬਹੁਤ ਸੋਹਣੇ ਗਾਣੇ ਗਾਏ, ਸਾਰੇ ਬਹੁਤ ਵਧੀਆ ਸੀ, ਲੇਕਿਨ ਉਹ ਟਰੈਕ ਬੜਾ ਮੇਰੇ ਦਿਲ ਦੇ ਨੇੜੇ ਆ ਆਪਣਾ, ਮਤਲਬ ਅੱਛਾ ਲੱਗਦਾ ਉਹ ਗਾਣਾ। ਸੋਹਣਾ ਵੇ ਪਤੰਦਰਾ ਤੂੰ ਖਾਸ ਕੋਈ ਨਾ ਵੇ ਗੱਲਾਂ ਮਿੱਟੀਆਂ ਦੀ ਪੱਟੀ ਹੋਈ, ਸੋਹਣਾ ਵੇ ਪਤੰਦਰਾ ਤੂੰ ਖਾਸ ਕੋਈ ਨਾ ਵੇ ਗੱਲਾਂ ਮਿੱਟੀਆਂ ਦੀ ਪੱਟੀ ਹੋਈਆਂ। ਭਾਜੀ ਲੱਗਦਾ ਤੁਸੀਂ ਕਿਸੇ ਨੂੰ ਮਿੱਠੀਆਂ ਗੱਲਾਂ ਕਰਦੇ ਰਹੇ ਹੋ ਤਾਂ ਹੀ ਯਾਰ, ਕੀ ਕਰੀਏ, ਪ੍ਰਮਾਤਮਾ ਨੇ ਮਿਠਾਈ ਘੁੱਟ ਘੁੱਟ ਕੇ ਭਰਿਆ, ਮੈਂ ਤਾਂ ਜਾ ਕੇ ਸਾਰਾ ਜਿਮ 'ਚ ਕਰ ਦਿੰਦਾ। ਕਿਆ ਭਾਜੀ, ਵਰਕਆਊਟ ਤੁਸੀਂ ਮੇਰੇ ਖਿਆਲ ਖਾਸਾ ਕਰਦੇ ਹੋ ਨਾ, ਪੂਰੀ ਬਾਡੀ ਤੁਸੀਂ ਮੈਂਟੇਨ ਰੱਖੀ ਹੋਈ ਹੈ? ਕੋਸ਼ਿਸ਼ ਕਰੀ ਦੀ ਆ, ਮੇਨਟੇਨ ਕਰੀ ਦੀ, ਬਟ ਆਈ ਰੀਅਲੀ ਲਵ ਦੈਟ। ਮੈਂ ਵਰਕਆਊਟ ਬਹੁਤ ਚੰਗਾ ਲੱਗਦਾ, ਔਰ ਵੈਸੇ ਮੈਂ ਸਾਰਿਆਂ ਨੂੰ ਇਹੀ ਗੱਲ ਕਹਿੰਦਾ ਹੁੰਦਾ ਕਿ ਯਾਰ ਟਾਈਮ ਨਾਲ ਖਾਣਾ ਪੀਣਾ ਅਗਰ ਤੁਸੀਂ ਟਾਈਮ ਨਾਲ ਰੱਖੋ ਨਾ, ਤਾਂ ਤੁਹਾਨੂੰ ਦੇਖੋ ਬਾਡੀ ਦਾ ਸਿਰਫ 10% ਤੁਸੀਂ ਅਗਰ ਐਕਸਰਸਾਈਜ਼ ਕਰਦੇ ਹੋ ਤੇ 90% ਤੁਹਾਡਾ ਫੂਡ ਹੁੰਦਾ, ਤੁਹਾਡਾ ਯਾਨੀ ਕਿ ਜਿਹੜਾ ਤੁਹਾਡੀ ਡਾਈਟ ਹੁੰਦੀ ਹੈ। ਇਹ ਗੱਲ ਬਿਲਕੁਲ ਸਹੀ ਕੀ ਹੈ ਭਾਜੀ, ਕਿਉਂਕਿ ਡਾਈਟ ਬਹੁਤ ਜ਼ਿਆਦਾ ਇੱਕ ਰੋਲ ਪਲੇ ਕਰਦੀ ਹੈ ਤੁਹਾਡੀ ਬਾਡੀ ਦੇ ਵਿੱਚ। ਪਰ ਇਸ ਦੇ ਨਾਲ ਹੀ ਨਾਲ ਜੇ ਆਪਾਂ ਡਰੱਗਸ ਦੀ ਗੱਲ ਕਰੀਏ, ਆਪਾਂ ਸੁਣਦੇ ਹਾਂ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਡਰੱਗਸ ਨੇ ਪੂਰੀ ਦੁਨੀਆ ਦੇ ਵਿੱਚ। ਉਹ ਯਾਰ ਕਿੱਥੇ, ਮੈਂ ਤਾਂ ਕਦੀ ਨਹੀਂ ਵੇਖਿਆ, ਲੋਕੀ ਵੀ ਜਿਹਦੇ ਪਿੱਛੇ ਪੈ ਜਾਂਦੇ ਨੇ ਚੀਜ਼ ਨੂੰ ਉਹਦੇ ਪਿੱਛੇ ਪਈ ਰਹਿੰਦੇ ਬਸ। ਭਾਜੀ ਫਿਲਮਾਂ ਦੀ ਗੱਲ ਕਰਦੇ ਹਾਂ, 2016 ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਆਈਆਂ, ਬਹੁਤ ਸਾਰੀਆਂ ਫਿਲਮਾਂ ਆਈਆਂ, ਬਹੁਤ ਵਧੀਆ ਵਧੀਆ ਫਿਲਮਾਂ ਦਿੱਤੀਆਂ ਨੇ ਪੰਜਾਬੀ ਫਿਲਮ ਇੰਡਸਟਰੀ ਨੇ। ਯੈਸ ਯੈਸ, ਸੋ ਉਸ ਦੇ ਵਿੱਚ ਤੁਹਾਡੀ ਸਭ ਤੋਂ ਫੇਵਰੇਟ ਮੂਵੀ ਕਿਹੜੀ ਰਹੀ? ਯਾਰ ਇੱਕ ਦਲਜੀਤ ਭਾਜੀ ਹੋਣਾ ਦੀ ਫਿਲਮ ਹੈ 84। ਹਾਂ, ਉਹ 2015 ਦੇ ਵਿੱਚ ਆਈ ਸੀ। ਹਾਂਜੀ, ਖੈਰ ਮੈਨੂੰ ਉਹ ਫਿਲਮ ਬਹੁਤ ਪਿਆਰੀ ਹੈਗੀ ਆ, ਔਰ ਤੁਸੀਂ 2016 ਦੇ ਵਿੱਚ ਦੇਖੀ ਲੱਗਦਾ। ਉਹ ਮੈਂ ਬਹੁਤ ਵਾਰੀ ਦੇਖੀ ਨਾ ਫਿਲਮ, ਇਸ ਕਰਕੇ ਪਤਾ ਹੀ ਨਹੀਂ ਲੱਗਦਾ 2015 ਦੀ ਹੈ ਕਿ 2016 ਦੀ, ਨਹੀਂ ਮੈਂ 17 'ਚ ਵੀ ਦੇਖਾਂਗਾ। ਅੱਛਾ, ਚਲੋ, ਦੈਟਸ ਗ੍ਰੇਟ ਭਾਜੀ। ਸੋ ਭਾਜੀ 2016 ਦੇ ਵਿੱਚ ਬੜੇ ਨਵੇਂ ਚਿਹਰੇ ਦਿੱਤੇ ਨੇ ਜੀ ਪੰਜਾਬੀ ਫਿਲਮ ਇੰਡਸਟਰੀ ਨੂੰ, ਅਤੇ ਨਾਲ
ਸੀ ਉਹ ਬਾਲੀਵੁੱਡ 'ਚ ਸੁਣਿਆ ਜਾਂਦਾ ਸੀ ਠੀਕ ਹੈ ਅਤੇ ਬਾਲੀਵੁੱਡ ਦਾ ਮਿਊਜ਼ਿਕ ਆਪਣੇ ਪੰਜਾਬ 'ਚ ਸੁਣਿਆ ਜਾਂਦਾ ਸੀ ਠੀਕ ਹੈ ਲੇਕਿਨ ਉਹਨੂੰ ਫੱਕਰਾ ਪੱਕਦਾ ਕੀ ਹੋ ਗਿਆ ਕਿ ਆਪਣੇ ਅਗਰ ਬਾਲੀਵੁੱਡ ਦੇ ਵਿੱਚ ਹਿੰਦੀ ਗਾਣੇ ਚੱਲਦੇ ਨੇ ਅਤੇ ਆਪਣੇ ਬਾਲੀਵੁੱਡ ਦੇ ਵਿੱਚ ਯਾਨੀ ਕਿ ਪੰਜਾਬ ਦੇ ਵਿੱਚ ਸਿਰਫ ਪੰਜਾਬੀ ਗਾਣੇ ਸੁਣਦੇ ਨੇ ਹੋਰ ਕੋਈ ਸੁਣਦਾ ਹੀ ਨਹੀਂ ਹੈ ਜਿੰਨੇ ਵੀ ਨਵੇਂ ਮੁੰਡੇ ਆਏ ਆ ਉਹਨਾਂ ਨੇ ਨਾ ਮਿਊਜ਼ਿਕ ਦੇ ਜਿਹੜਾ ਮੁੰਡੇ ਆਏ ਕੁੜੀਆਂ ਆਈਆਂ ਅਤੇ ਉਹਨਾਂ ਨੇ ਨਾ ਮਿਊਜ਼ਿਕ ਦਾ ਜਿਹੜਾ ਪਾਰਟ ਹੈ ਉਹ ਲੈਵਲ ਆ ਉਹ ਇੰਨਾ ਹਾਈ ਕਰ ਦਿੱਤਾ ਕਿ ਬੰਦਾ ਹਿੰਦੀ ਗਾਣੇ ਵੀ ਨਹੀਂ ਸੁਣਦਾ ਤੁਸੀਂ ਹਿਸਾਬ ਲਾਓ ਕੀ ਬਾਤ ਆ ਭਾਜੀ ਮਤਲਬ ਪੂਰੇ ਫੈਨ ਨੇ ਅੱਛਾ ਕੁੜੀਆਂ ਦੇ ਵਿੱਚ ਤੁਹਾਡਾ ਸਭ ਤੋਂ ਜ਼ਿਆਦਾ ਕ੍ਰਸ਼ ਕਿਹਦੇ ਉੱਤੇ ਆ ਬੜਾ ਪਰਸਨਲ ਜਿਹਾ ਕੁਐਸਚਨ ਪੁੱਛ ਲਿਆ 2016 ਦਾ ਕ੍ਰਸ਼ ਹੈ ਭਾਜੀ ਆਹਾਂ ਕਹਿੰਦੇ ਸਾਡੇ ਆਨ ਮਾਨ ਅਤੇ ਸ਼ਾਨ ਸਾਡੇ ਪੰਜਾਬ ਦੀ ਅਨਮੋਲ ਗਗਨ ਮਾਨ ਪੈਸੇ ਸੈੱਟ ਕਰਨ ਦੀ ਵਾਰੀ ਇਹ ਸੀ ਕਿ ਸੈਟਿੰਗ ਆਪੇ ਹੀ ਹੋ ਗਈ ਅੱਛਾ ਨਹੀਂ ਨਹੀਂ ਮੈਂ ਆਈ ਐਮ ਰੀਅਲੀ ਮੈਂ ਵੈਸੇ ਇਸ ਗੱਲ 'ਤੇ ਬਹੁਤ ਖੁਸ਼ ਵੀ ਹਾਂ ਦੇਖੋ ਕਹਿੰਦੇ ਦੁੱਖ ਪਰ ਹਰ ਸੁੱਖ ਘਰ ਲੈ ਜਾਏ ਹੈ ਨਾ ਉਹੀ ਗੱਲ ਹੈ ਕਿ ਬੰਦਿਆਂ ਨੂੰ ਸਾਰੇ ਹਿੰਦੁਸਤਾਨੀਆਂ ਨੂੰ ਜਾਂ ਪੂਰੇ ਗੱਲਾਂ ਤਕਲੀਫ ਤਾਂ ਹੋ ਰਹੀ ਹੈ ਲੇਕਿਨ ਇਹਦੇ ਨਾਲ ਨਾਲ ਜੋ ਬਾਅਦ 'ਚ ਸੁੱਖ ਮਿਲਣੇ ਆ ਨਾ ਉਹ ਬਹੁਤ ਜ਼ਰੂਰੀ ਹੈ ਓਕੇ ਤੋ ਇਸ ਕਰਕੇ ਹੁਣ ਥੋੜ੍ਹੀ ਲਾਈਨ 'ਚ ਲੱਗੇ ਸੀਗੇ ਬੈਂਕ 'ਚ ਪੈਸੇ ਬਿਲਕੁਲ ਲੱਗੇ ਹਾਂ ਕਿਉਂਕਿ ਹਾਂ ਯਾਰ ਕਿਉਂਕਿ ਉਹ ਜੇ ਪੈਸੇ ਵੀ ਜਿਹੜੇ ਹੈਗੇ ਸੀ ਮਾੜੇ ਮੋਟੇ ਲੇਕਿਨ ਕੋਈ ਐਸੀ ਗੱਲ ਨੀ ਹੈ ਯਾਰ ਜੋ ਹੋਇਆ ਬਹੁਤ ਅੱਛਾ ਹੋਇਆ ਔਰ ਜੋ ਅੱਗੇ ਹੋਊਗਾ ਨਾ ਬ੍ਰਦਰ ਜਿੰਨੀਆਂ ਵੀ ਬੁਰੀਆਂ ਗੱਲਾਂ ਜਾਂ ਬੁਰੀਆਂ ਆਦਤਾਂ ਹੈਗੀਆਂ ਜਾਂ ਬੁਰੀਆਂ ਨੈਗੇਟਿਵਿਟੀਜ਼ ਆ ਉਹ ਆਪਣੇ ਆਪ ਚਲੇ ਜਾਣਗੀਆਂ ਬਸ ਕੋਈ ਵੀ ਇੱਕ ਬੁਰੀ ਆਦਤ ਜੋ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੋ ਜੋ ਤੁਸੀਂ ਕੱਢਣਾ ਚਾਹੁੰਦੇ ਹੋ ਮੇਰੀ ਯਾਰ ਬੁਰੀ ਆਦਤ ਇਹ ਹੈ ਕਿ ਮੈਂ ਨਾ ਬਸ ਵਕਤ ਤੇ ਪਹੁੰਚ ਨਹੀਂ ਪਾਉਂਦਾ ਮੇਰੀ ਆਪਣੀ ਅੰਦਰੋਂ ਦਿਲੋਂ ਤਿਆਰੀ ਹੁੰਦੀ ਹੈ ਕਿ ਮੈਂ ਜਾ ਕੇ ਉੱਥੇ 12:45 ਪਹੁੰਚਾ ਬਿਲਕੁਲ ਸਹੀ ਕਰ ਰਹੇ ਨੇ ਦੇਖੋ ਹੁਣ ਮੈਂ ਗੱਲਬਾਤ ਇਹਨਾਂ ਨਾਲ ਕਰਨੀ ਸੀ 3 ਘੰਟੇ ਲੱਗ ਗਏ ਮੈਨੂੰ ਇਹਨਾਂ ਦੇ ਕੋਲ ਬੈਠਦੇ ਬੈਠਦੇ 3 ਘੰਟੇ ਇਹਨਾਂ ਨੇ ਮੈਨੂੰ ਲਾਰੇ ਲਾ ਕੇ ਮਾਨ ਨਾ ਫਾਈਨਲੀ ਹੁਣ ਭਾਜੀ ਮੇਰੇ ਕੋਲ ਆ ਕੇ ਬੈਠੇ ਨੇ ਬਿਲਕੁਲ ਸਹੀ ਕਿਹਾ ਭਾਜੀ ਤੁਸੀਂ 2017 'ਚ ਚੇਂਜ ਜ਼ਰੂਰ ਕਰਿਓ ਵੈਸੇ ਭਾਜੀ ਇੱਕ ਗੱਲ ਦੱਸੋ ਤੁਹਾਨੂੰ ਮੇਰੀ ਸ਼ਕਲ ਔਰ ਇਹਨਾਂ ਦੀ ਸ਼ਕਲ ਦੇ ਸ਼ਰਾਰਤੀ ਕੌਣ ਲੱਗਦਾ ਨਹੀਂ ਭਾਜੀ ਮੈਂ ਕੁਛ ਨਹੀਂ ਕਿਹਾ ਹਾਂ ਤੁਸੀਂ ਆਪ ਜੱਜ ਕਰ ਸਕਦੇ ਹੋ ਕਿ ਮੈਂ ਕਿਸ ਤਰ੍ਹਾਂ ਦਾ ਹੈਗਾ ਦੇਖੋ ਮੈਂ ਇੱਕ ਸਪੋਰਟਸਮੈਨ ਹਾਂ ਰਾਈਟ ਅਤੇ ਉਹ ਬੜੇ ਪੰਕਚੁਅਲ ਹੁੰਦੇ ਆ ਮੈਂ 10-15 ਮਿੰਟ ਉੱਪਰ ਥੱਲੇ ਹੋ ਜਾਂਦੇ ਔਰ ਮਜ਼ਾਕੀਆ ਵੀ ਬਹੁਤ ਨੇ ਇਹ ਸਭ ਤੋਂ ਖਾਸ ਗੱਲ ਇਹ ਹੈ ਕਿ ਸਭ ਤੋਂ ਮਜ਼ਾਕੀਆ ਨੇ ਇਹ ਸਾਰਿਆਂ ਦੇ ਦਿਲ ਲਈ ਰੱਖਦੇ ਨੇ ਸੋ ਇਹ ਤੁਹਾਡੇ ਵਿੱਚ ਇੱਕ ਪੋਜ਼ਿਟਿਵ ਚੀਜ਼ ਹੈ ਇਸੇ ਚੀਜ਼ ਨੂੰ ਤੁਸੀਂ 2017 ਦੇ ਵਿੱਚ ਬਰਕਰਾਰ ਰੱਖਿਓ ਪਰ ਜਿਹੜੀ ਤੁਸੀਂ ਕਿਹਾ ਕਿ ਨੈਗੇਟਿਵ ਚੀਜ਼ਾਂ ਨੇ ਜਾਂ ਬੁਰਾਈਆਂ ਨੇ ਉਹਨੂੰ ਮੈਂ ਖਤਮ ਕਰੂੰਗਾ ਉਹਦੇ ਲਈ ਅਸੀਂ ਤੁਹਾਨੂੰ ਢੇਰ ਸਾਰੇ ਵਿਸ਼ਿਸ਼ ਦਿੰਦੇ ਹਾਂ ਜੀ ਅਤੇ ਦੁਆ ਕਰਦੇ 2017 ਤੁਹਾਡੇ ਲਈ ਖੁਸ਼ੀਆਂ ਭਰਿਆ ਆਵੇ ਨਵੇਂ ਗੀਤ ਲੈ ਕੇ ਆਓ ਅਤੇ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਉਹਦੇ ਲਈ ਬਹੁਤ ਬਹੁਤ ਧੰਨਵਾਦ ਥੈਂਕ ਯੂ ਸੋ ਮਚ ਓਕੇ ਭਾਅ ਜੀ ਹੈਪੀ ਨਿਊ ਈਅਰ ਵਿਸ਼ ਯੂ ਅ ਵੈਰੀ ਹੈਪੀ ਨਿਊ ਈਅਰ